सारे भरावां नूं आ वा कि चलो भाजी ने अपनी गल दसी, लेकिन हुण गल होगी कि अगो जो भी प्रोग्राम करनगे 10 दिन पहले अपने काला प्रधान जी अपने आप दसणगे, जिहदा दिल होएगा जिहदे हिसाब नाल जो उहनां ने अपना नाल चलना होएगा चलणगे, सानूं कोई प्रॉब्लम नहीं अपने करन। लेकिन जे नगर कीर्तन दा कर रहा जो नगर कीर्तन दा करन उहदे विच क्लीयर करन, सारे भरावां नूं पता होए, साडे लोकां नूं वी पता होए कि यार आपां कित्थे खड़ना की हैगा, ऐ नहीं ना साडा लोकां नूं पता ही ना चले ओह चीज़ दी जरूर क्लीयर होए। जय श्री राम सारे भाइयों को। सारी संगत नूं बेनती है कि भाई जिहड़ा कल नगर कीर्तन निकलिया सीगा उहदे विच जिहड़ा रेफरेंडम दे आपां झंडे जिहड़े लै के ओह तुरे सीगे नगर कीर्तन दे विच, ਤੇ ਉਹ ਨਗਰ ਕੀਰਤਨ ਦੇ ਜਿਹੜੇ ਆਪਾਂ ਖਾਲਸਾ ਦੇ ਨਾਰੇ ਲਾਏ ਸੀ, ਤੇ ਇਹ ਸਾਡੇ ਵੀਰ ਹੈਗੇ ਨੇ ਭਾਈ ਸਾਹਿਬ ਪ੍ਰਿੰਸ ਪ੍ਰਧਾਨ ਜੀ, ਤੇ ਜਦੋਂ ਨਗਰ ਕੀਰਤਨ ਨਿਕਲਿਆ ਤੇ ਉਸ ਤੋਂ ਜਦੋਂ ਸਮਾਪਤੀ ਸੀ ਉਦੋਂ ਕੁਛ ਆ ਵੀਰ ਨੂੰ ਜਿਹੜੀ ਸੀ ਮਿਸ ਕਮਿਊਨੀਕੇਸ਼ਨ ਹੋਈ, ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਜਾਂ ਕੀ ਕਾਰਨ ਸੀ ਇਹਨਾਂ ਦੇ, ਕਹਿੰਦੇ ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚੀ, ਇਸ ਕਰਕੇ ਜਿਹੜਾ ਆ ਅਸੀਂ ਜੀ ਕਦੀ ਝੰਡਾ ਜਿਹੜਾ ਉਸ ਦੀ ਲੈ ਕੇ ਲੰਘੇ ਸੀਗੇ ਆਪਣਾ ਤਿਰੰਗਾ, ਤੇ ਉਸ ਤੋਂ ਬਾਅਦ ਜਿਹੜੀ ਇਹ ਵੀਰ ਦੇ ਨਾਲ ਜਿਹੜਾ ਆ ਅਸੀਂ ਜਿਹੜਾ ਆ ਕੀਤਾ ਆਪਣਾ ਕਮਿਊਨੀਕੇਸ਼ਨ ਕੀਤੀ, ਇਹਦੇ ਨਾਲ ਮਿਲੇ ਇਹਨਾਂ ਨੂੰ, ਤੇ ਸਾਰੇ ਭਰਾ ਸਾਡੇ ਖੜੇ ਨੇ ਇੱਥੇ, ਤੇ ਸਾਡੀ ਆਪਸ ਵਿੱਚ ਗੱਲਬਾਤ ਹੋਈ ਹੈ, ਇਹਨਾਂ ਨੂੰ ਅਸੀਂ ਦੱਸਿਆ ਕਿਉਂਕਿ ਕਈ ਭਰਾਵਾਂ ਨੂੰ ਜਿਹੜਾ ਉਹ ਨਹੀਂ ਸੀ ਪਤਾ ਕਿ ਅਸੀਂ ਜਿਹੜੇ ਨੇ ਖਾਲਿਸਤਾਨ ਦੇ ਝੰਡੇ ਚੱਕੇ, ਕਿਉਂਕਿ ਹਰ ਬੰਦੇ ਨੂੰ ਇਹ ਗੱਲ ਦਾ ਨਹੀਂ ਪਤਾ ਹੁੰਦਾ ਸਾਡਾ ਜਿਹੜਾ ਨਿਸ਼ਾਨਾ ਹੈ, ਸਾਡੀ ਜਿਹੜੀ ਲੜਾਈ ਆ ਉਹ ਹੈਗੀ ਹੈ ਭਾਰਤ ਸਰਕਾਰ ਦੇ ਨਾਲ, ਤੇ ਅਸੀਂ ਜਿਹੜਾ ਉਹ ਸਿੱਧੇ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਲੜ ਰਹੇ ਹਾਂ, ਅਸੀਂ ਦੁਨੀਆ ਦੇ ਅਲੱਗ ਅਲੱਗ ਸ਼ਹਿਰਾਂ ਦੇ ਜਿਹੜੇ ਰੈਫਰੈਂਡਮ ਕਰਾਉਂਦੇ ਹਾਂ, ਪਰ ਕਈ ਵਾਰੀ ਸਾਡੇ ਭਰਾਵਾਂ ਨੂੰ ਆਪਸ ਦੇ ਜਿਹੜੀ ਮਿਸ ਕਮਿਊਨੀਕੇਸ਼ਨ ਹੋ ਜਾਂਦੀ ਹੈ, ਤੇ ਇਸ ਕਰਕੇ ਸਾਡੀ ਵੀਰਾਂ ਦੀ ਸਾਰਿਆਂ ਦੀ ਆਪਸ ਵਿੱਚ ਬੈਠ ਕੇ ਜਿਹੜੀ ਮੀਟਿੰਗ ਹੋਈ ਆ, ਤੇ ਹੁਣ ਜਿਹੜਾ ਆ ਇਹ ਵੀਰ ਦੀ ਕਿਸੇ ਵੀਰ ਨੇ ਜਿਹੜੀ ਇਹ ਰਾਤੀ ਜਿਹੜਾ ਖਾਲਿਸਤਾਨ ਲਿਖ ਕੇ ਤੇ ਗੱਡੀ ਵੀ ਭੰਨੀ ਸੀ, ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਹੁਣ ਕੋਈ ਵੀ ਮੇਰਾ ਵੀਰ ਚਾਹੇ ਉਹ ਇਹਨਾਂ ਵੱਲੋਂ ਹੋਵੇ ਤੇ ਚਾਹੇ ਸਾਡੇ ਵੱਲੋਂ ਹੋਵੇ, ਜੋ ਹੋ ਗਿਆ ਉਹ ਗੱਲ ਜਿਹੜੀ ਸਾਡੀ ਆਪਸ ਵਿੱਚ ਨਿਬੜ ਗਈ ਆ, ਤੇ ਗਾਂ ਵਾਸਤੇ ਜਿਹੜਾ ਆ ਸਾਰੇ ਆਪਾਂ ਭੈਣ ਭਰਾ ਆ, ਤੇ ਸਾਰਿਆਂ ਨੇ ਰਲ ਮਿਲ ਕੇ ਸਾਥ ਦੇਣਾ ਆ, ਤੇ ਆਉਣ ਵਾਲੇ ਸਮੇਂ ਤੇ ਜਿੱਦਾਂ ਵੀ ਅਸੀਂ ਪ੍ਰੋਗਰਾਮ ਲਿਖੇ ਜਾਾਂਗੇ ਸਾਰੇ ਦੱਸਾਂਗੇ। ਬਿਲਕੁਲ ਸਾਰੇ ਭਰਾਵਾਂ ਨੂੰ ਆ ਵਾ ਕਿ ਚਲੋ ਭਾਜੀ ਨੇ ਆਪਣੀ ਗੱਲ ਦੱਸੀ, ਲੇਕਿਨ ਹੁਣ ਗੱਲ ਹੋਗੀ ਕਿ ਅੱਗੋਂ ਜੋ ਵੀ ਪ੍ਰੋਗਰਾਮ ਕਰਨਗੇ 10 ਦਿਨ ਪਹਿਲੇ ਆਪਣੇ ਕਾਲਾ ਪ੍ਰਧਾਨ ਜੀ ਆਪਣੇ ਆਪ ਦੱਸਣਗੇ, ਜਿਹਦਾ ਦਿਲ ਹੋਏਗਾ ਜਿਹਦੇ ਹਿਸਾਬ ਨਾਲ ਜੋ ਉਹਨਾਂ ਨੇ ਆਪਣਾ ਨਾਲ ਚੱਲਣਾ ਹੋਏਗਾ ਚੱਲਣਗੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਪਣੇ ਕਰਨ। ਲੇਕਿਨ ਜੇ ਨਗਰ ਕੀਰਤਨ ਦਾ ਕਰ ਰਿਹਾ ਜੋ ਨਗਰ ਕੀਰਤਨ ਦਾ ਕਰਨ ਉਹਦੇ ਵਿੱਚ ਕਲੀਅਰ ਕਰਨ, ਸਾਰੇ ਭਰਾਵਾਂ ਨੂੰ ਪਤਾ ਹੋਏ, ਸਾਡੇ ਲੋਕਾਂ ਨੂੰ ਵੀ ਪਤਾ ਹੋਏ ਕਿ ਯਾਰ ਆਪਾਂ ਕਿੱਥੇ ਖੜਨਾ ਕੀ ਹੈਗਾ, ਐ ਨਹੀਂ ਨਾ ਸਾਡਾ ਲੋਕਾਂ ਨੂੰ ਪਤਾ ਹੀ ਨਾ ਚੱਲੇ ਉਹ ਚੀਜ਼ ਦੀ ਜ਼ਰੂਰ ਕਲੀਅਰ ਹੋਏ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ, ਜੈ ਸ਼੍ਰੀ ਰਾਮ ਸਾਰੇ ਭਰਾਵਾਂ। ਜੈ ਸ਼੍ਰੀ ਰਾਮ ਸਾਰੇ ਭਾਈਓ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਜਿਹੜਾ ਕੱਲ ਨਗਰ ਕੀਰਤਨ ਨਿਕਲਿਆ ਸੀਗਾ ਉਹਦੇ ਵਿੱਚ ਜਿਹੜਾ ਰੈਫਰੈਂਡਮ ਦੇ ਆਪਾਂ ਝੰਡੇ ਜਿਹੜੇ ਲੈ ਕੇ ਉਹ ਤੁਰੇ ਸੀਗੇ ਨਗਰ ਕੀਰਤਨ ਦੇ ਵਿੱਚ, ਤੇ ਉਹ ਨਗਰ ਕੀਰਤਨ ਦੇ ਵਿੱਚ ਜਿਹੜੇ ਆਪਾਂ ਖਾਲਸਾ ਦੇ ਨਾਰੇ ਲਾਏ ਸੀ, ਤੇ ਇਹ ਸਾਡੇ ਵੀਰ ਹੈਗੇ ਨੇ ਭਾਈ ਸਾਹਿਬ ਪ੍ਰਿੰਸ ਪ੍ਰਧਾਨ ਜੀ, ਤੇ ਜਦੋਂ ਨਗਰ ਕੀਰਤਨ ਨਿਕਲਿਆ ਤੇ ਉਸ ਤੋਂ ਜਦੋਂ ਸਮਾਪਤੀ ਸੀ ਉਦੋਂ ਕੁਛ ਆ ਵੀਰ ਨੂੰ ਜਿਹੜੀ ਸੀ ਮਿਸ ਕਮਿਊਨੀਕੇਸ਼ਨ ਹੋਈ, ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਜਾਂ ਕੀ ਕਾਰਨ ਸੀ ਇਹਨਾਂ ਦੇ, ਕਹਿੰਦੇ ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚੀ, ਇਸ ਕਰਕੇ ਜਿਹੜਾ ਆ ਅਸੀਂ ਜੀ ਕਦੀ ਝੰਡਾ ਜਿਹੜਾ ਉਸ ਦੀ ਲੈ ਕੇ ਲੰਘੇ ਸੀਗੇ ਆਪਣਾ ਤਿਰੰਗਾ, ਤੇ ਉਸ ਤੋਂ ਬਾਅਦ ਜਿਹੜੀ ਇਹ ਵੀਰ ਦੇ ਨਾਲ ਜਿਹੜਾ ਆ ਅਸੀਂ ਜਿਹੜਾ ਆ ਕੀਤਾ ਆਪਣਾ ਕਮਿਊਨੀਕੇਸ਼ਨ ਕੀਤੀ, ਇਹਦੇ ਨਾਲ ਮਿਲੇ ਇਹਨਾਂ ਨੂੰ, ਤੇ ਸਾਰੇ ਭਰਾ ਸਾਡੇ ਖੜੇ ਨੇ ਇੱਥੇ, ਤੇ ਸਾਡੀ ਆਪਸ ਵਿੱਚ ਗੱਲਬਾਤ ਹੋਈ ਹੈ, ਇਹਨਾਂ ਨੂੰ ਅਸੀਂ ਦੱਸਿਆ ਕਿਉਂਕਿ ਕਈ ਭਰਾਵਾਂ ਨੂੰ ਜਿਹੜਾ ਉਹ ਨਹੀਂ ਸੀ ਪਤਾ ਕਿ ਅਸੀਂ ਜਿਹੜੇ ਨੇ ਖਾਲਿਸਤਾਨ ਦੇ ਝੰਡੇ ਚੱਕੇ, ਕਿਉਂਕਿ ਹਰ ਬੰਦੇ ਨੂੰ ਇਹ ਗੱਲ ਦਾ ਨਹੀਂ ਪਤਾ ਹੁੰਦਾ ਸਾਡਾ ਜਿਹੜਾ ਨਿਸ਼ਾਨਾ ਹੈ, ਸਾਡੀ ਜਿਹੜੀ ਲੜਾਈ ਆ ਉਹ ਹੈਗੀ ਹੈ ਭਾਰਤ ਸਰਕਾਰ ਦੇ ਨਾਲ, ਤੇ ਅਸੀਂ ਜਿਹੜਾ ਉਹ ਸਿੱਧੇ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਲੜ ਰਹੇ ਹਾਂ, ਅਸੀਂ ਦੁਨੀਆ ਦੇ ਅਲੱਗ ਅਲੱਗ ਸ਼ਹਿਰਾਂ ਦੇ ਜਿਹੜੇ ਰੈਫਰੈਂਡਮ ਕਰਾਉਂਦੇ ਹਾਂ, ਪਰ ਕਈ ਵਾਰੀ ਸਾਡੇ ਭਰਾਵਾਂ ਨੂੰ ਆਪਸ ਦੇ ਵਿੱਚ ਜਿਹੜੀ ਮਿਸ ਕਮਿਊਨੀਕੇਸ਼ਨ ਹੋ ਜਾਂਦੀ ਹੈ, ਤੇ ਇਸ ਕਰਕੇ ਸਾਡੀ ਵੀਰਾਂ ਦੀ ਸਾਰਿਆਂ ਦੀ ਆਪਸ ਦੇ ਵਿੱਚ ਬੈਠ ਕੇ ਜਿਹੜੀ ਮੀਟਿੰਗ ਹੋਈ ਆ, ਤੇ ਹੁਣ ਜਿਹੜਾ ਆ ਇਹ ਵੀਰ ਦੀ ਕਿਸੇ ਵੀਰ ਨੇ ਜਿਹੜੀ ਰਾਤੀ ਜਿਹੜਾ ਖਾਲਿਸਤਾਨ ਲਿਖ ਕੇ ਤੇ ਗੱਡੀ ਵੀ ਭੰਨੀ ਸੀ, ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਹੁਣ ਕੋਈ ਵੀ ਮੇਰਾ ਵੀਰ ਚਾਹੇ ਉਹ ਇਹਨਾਂ ਵੱਲੋਂ ਹੋਵੇ ਤੇ ਚਾਹੇ ਸਾਡੇ ਵੱਲੋਂ ਹੋਵੇ, ਜੋ ਹੋ ਗਿਆ ਉਹ ਗੱਲ ਜਿਹੜੀ ਸਾਡੀ ਆਪਸ ਦੇ ਵਿੱਚ ਨਿਬੜ ਗਈ ਆ, ਤੇ ਗਾਂ ਵਾਸਤੇ ਜਿਹੜਾ ਆ ਸਾਰੇ ਆਪਾਂ ਭੈਣ ਭਰਾ ਆ, ਤੇ ਸਾਰਿਆਂ ਨੇ ਰਲ ਮਿਲ ਕੇ ਸਾਥ ਦੇਣਾ ਆ, ਤੇ ਆਉਣ ਵਾਲੇ ਸਮੇਂ ਤੇ ਜਿੱਦਾਂ ਵੀ ਅਸੀਂ ਪ੍ਰੋਗਰਾਮ ਲਿਖੇ ਜਾਾਂਗੇ ਸਾਰੇ ਦੱਸਾਂਗੇ। ਬਿਲਕੁਲ ਸਾਰੇ ਭਰਾਵਾਂ ਨੂੰ ਆ ਵਾ ਕਿ ਚਲੋ ਭਾਜੀ ਨੇ ਆਪਣੀ ਗੱਲ ਦੱਸੀ, ਲੇਕਿਨ ਹੁਣ ਗੱਲ ਹੋਗੀ ਕਿ ਅੱਗੋਂ ਜੋ ਵੀ ਪ੍ਰੋਗਰਾਮ ਕਰਨਗੇ 10 ਦਿਨ ਪਹਿਲੇ ਆਪਣੇ ਕਾਲਾ ਪ੍ਰਧਾਨ ਜੀ ਆਪਣੇ ਆਪ ਦੱਸਣਗੇ, ਜਿਹਦਾ ਦਿਲ ਹੋਏਗਾ ਜਿਹਦੇ ਹਿਸਾਬ ਨਾਲ ਜੋ ਉਹਨਾਂ ਨੇ ਆਪਣਾ ਨਾਲ ਚੱਲਣਾ ਹੋਏਗਾ ਚੱਲਣਗੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਪਣੇ ਕਰਨ। ਲੇਕਿਨ ਜੇ ਨਗਰ ਕੀਰਤਨ ਦਾ ਕਰ ਰਿਹਾ ਜੋ ਨਗਰ ਕੀਰਤਨ ਦਾ ਕਰਨ ਉਹਦੇ ਵਿੱਚ ਕਲੀਅਰ ਕਰਨ, ਸਾਰੇ ਭਰਾਵਾਂ ਨੂੰ ਪਤਾ ਹੋਏ, ਸਾਡੇ ਲੋਕਾਂ ਨੂੰ ਵੀ ਪਤਾ ਹੋਏ ਕਿ ਯਾਰ ਆਪਾਂ ਕਿੱਥੇ ਖੜਨਾ ਕੀ ਹੈਗਾ, ਐ ਨਹੀਂ ਨਾ ਸਾਡਾ ਲੋਕਾਂ ਨੂੰ ਪਤਾ ਹੀ ਨਾ ਚੱਲੇ ਉਹ ਚੀਜ਼ ਦੀ ਜ਼ਰੂਰ ਕਲੀਅਰ ਹੋਏ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ, ਜੈ ਸ਼੍ਰੀ ਰਾਮ ਸਾਰੇ ਭਰਾਵਾਂ। ਠੀਕ ਹੈ ਭਾਜੀ, ਓਕੇ।